Hello everyone, here is your Reet Kaur and welcome back to your favorite YouTube channel Earn Money Job. So friends, vacancies ਆਈਆਂ ਨੇ ਜਿਹਦਾ ਨੋਟਿਸ ਆ ਚੁੱਕਿਆ ਹੈ ਆਫਿਸ ਆਫ ਦਾ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਫਰੀਦਕੋਟ ਦੇ ਵੱਲੋਂ। ਸੋ ਮੈਂ ਤੁਹਾਨੂੰ ਦੱਸ ਦਿੰਦੀ ਕਿ ਇਹ ਜਿਹੜੀਆਂ ਵੈਕੈਂਸੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇਹ ਫॉर द पोस्ट ऑफ ਕਲਰਕ ਐਂਡ ਸਟੀਨੋਗ੍ਰਾਫਰ ਗ੍ਰੇਡ 3 ਐਂਡ ਸਟੀਨੋਗ੍ਰਾਫਿਕ ਟਾਈਪਿਸਟ ਦੀਆਂ ਵੈਕੈਂਸੀਜ਼ ਨੇ। ਸੋ ਇਹਨਾਂ ਦੀ ਜਿਹੜੀ ਡੇਟ ਹੋਣ ਵਾਲੀ ਹੈ, ਲਾਸਟ ਡੇਟ ਜਿਹੜੀ ਆ ਫਾਰਮ ਫਿਲ ਕਰਨ ਦੀ ਉਹ 23 ਹੋਏਗੀ ਲਾਸਟ ਡੇਟ ਜਿਹੜੀ ਤੁਸੀਂ ਫਾਰਮ ਫਿਲ ਕਰ ਸਕਦੇ ਹੋ। ਸੋ ਮੈਂ ਤੁਹਾਨੂੰ ਦੱਸ ਦਿੰਦੀ ਕਿ ਕਿਹੜੀਆਂ ਵੈਕੈਂਸੀਜ਼ ਨੇ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਇਹਦਾ ਫਾਰਮ ਫਿਲ ਕਰਨਾ ਹੈ। ਸੋ ਇਹਦਾ ਐਪਲੀਕੇਸ਼ਨ ਜਿਹੜਾ ਇੱਕ ਪਰਫਾਰਮਾ ਮੈਂ ਤੁਹਾਡੇ ਨਾਲ ਹੁਣੇ ਸ਼ੇਅਰ ਕਰਾਂਗੀ। ਬਸ ਉਸੇ ਤਰੀਕੇ ਉਹ ਪਰਫਾਰਮੇ ਦੇ ਬੇਸਿਸ ਦੇ ਉੱਤੇ ਹੀ ਤੁਸੀਂ ਫਾਰਮ ਫਿਲ ਕਰਨਾ ਹੈ ਤੇ ਨਾਲ ਦੇ ਨਾਲ ਹੀ ਜਿਹੜੇ ਵੀ ਉਹਦੇ ਵਿੱਚ ਟੈਸਟੀਮੋਨੀਜ਼ ਜਾਂ ਫਿਰ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਨੇ ਤੁਸੀਂ ਨਾਲ ਅਟੈਸਟ ਕਰਕੇ ਨਾਲ ਸੈਂਡ ਕਰਨੀਆਂ ਨੇ। ਸੋ ਕਲਰਕ ਦੀਆਂ ਜਿਹੜੀਆਂ ਨੇ ਟੋਟਲ 16 ਵੈਕੈਂਸੀਜ਼ ਨੇ, ਜਿਹਦੇ ਵਿੱਚ ਜਨਰਲ ਕੈਟੇਗਰੀ ਨੂੰ 10 ਮਿਲਣਗੀਆਂ, ਐਸਸੀ ਨੂੰ 3, ਬੀਸੀ ਨੂੰ 1, BC ਜਿਹੜੇ ESM ਵਾਲਿਆਂ ਨੂੰ 1 ਤੇ ਹੈਂਡੀਕੈਪ ਦੀ 1 ਹੈ। ਸੋ ਕਲਰਕ ਦੀਆਂ ਵੈਕੈਂਸੀਜ਼ ਨੇ ਐਡਹੌਕ ਬੇਸਿਸ ਤੇ ਟਿਲ ਫਰਦਰ ਇਹ ਰੈਗੂਲਰ 'ਚ ਵੀ ਕਨਵਰਟ ਹੋ ਸਕਦੀਆਂ ਨੇ। ਸਟੀਨੋਗ੍ਰਾਫਰ ਗ੍ਰੇਡ 3 ਤੇ ਸਟੀਨੋਟਾਈਪਿਸਟ ਦੀਆਂ ਜਿਹੜੀਆਂ ਨੇ ਉਹ ਟੋਟਲ 3 ਵੈਕੈਂਸੀ ਨੇ, ਜਿਹੜੀਆਂ ਕਿ ਸਿਰਫ ਤੇ ਸਿਰਫ ਜਨਰਲ ਕੈਟੇਗਰੀ ਵਾਲੇ ਕੈਂਡੀਡੇਟਸ ਹੀ ਫਿਲ ਕਰ ਸਕਦੇ ਆ। ਸੋ ਜਿਨ੍ਹਾਂ ਦੇ ਕੋਲ ਵੀ ਬੈਚਲਰ ਆਫ ਡਿਗਰੀ ਹੈਗੀ ਆ ਕਿਸੇ ਵੀ ਆਰਟਸ ਦੀ ਜਾਂ ਫਿਰ ਕਿਸੇ ਸਾਇੰਸ ਦੀ ਕਹਿ ਲਓ ਜਾਂ ਫਿਰ ਉਹਦੇ ਇਕੁਇਵਲੈਂਟ ਹੋਵੇ, ਉਹ ਵਾਲੇ ਕੈਂਡੀਡੇਟਸ ਨਾਲ ਦੀ ਨਾਲ 10th ਦੇ ਵਿੱਚ ਪੰਜਾਬੀ ਇੱਕ ਸਬਜੈਕਟ ਪਾਸ ਹੋਇਆ ਹੋਣਾ ਚਾਹੀਦਾ ਹੈ, ਉਹ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ। ਉਹਨਾਂ ਦੀ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈ ਕੰਪਿਊਟਰ ਐਪਲੀਕੇਸ਼ਨ, ਵਰਡ ਪ੍ਰੋਸੈਸਿੰਗ ਤੇ ਸਪਰੈਡਸ਼ੀਟ ਆਉਂਦੀ ਹੋਵੇ। ਨਹੀਂ ਆਉਂਦੀ ਤਾਂ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਈਟ ਦਿੱਤੀ ਹੈ, ਦੈਟ ਇਜ਼ www.akhatk.com। ਉੱਥੇ ਜਾ ਕੇ ਤੁਸੀਂ ਪ੍ਰੈਕਟਿਸ ਕਰ ਸਕਦੇ ਹੋ। ਬਿਲਕੁਲ ਉਸੇ ਤਰੀਕੇ ਨਾਲ ਪ੍ਰੈਕਟਿਸ ਹੋਏਗੀ ਜਿਵੇਂ ਤੁਹਾਡਾ ਫਾਈਨਲ 'ਚ ਐਗਜ਼ਾਮ ਆਉਣ ਲੱਗੇ। ਟਾਈਮ ਸ਼ੋ ਹੋ ਰਿਹਾ ਹੈਗਾ, ਕਿੰਨੇ ਤੁਸੀਂ ਗਲਤੀਆਂ ਕਰ ਰਹੇ ਹੋ, ਉਹ ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਂਦੀ ਹੈ। ਫਿਰ ਵੀ ਤੁਹਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਤਾਂ ਯੂ ਕੈਨ ਆਸਕ ਅਸ ਇਨ ਦਾ ਕਮੈਂਟ ਬਾਕਸ, ਅਸੀਂ ਤੁਹਾਨੂੰ ਉਹਦੇ ਉੱਪਰ ਵੀਡੀਓ ਜਿਹੜੀ ਆ ਉਹ ਅਪਲੋਡ ਕਰਕੇ ਦੇ ਦਾਂਗੇ। ਸੋ ਏਜ ਲਿਮਿਟ ਜਿਹੜੀ ਹੈ 18 to 37 ਈਅਰਸ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ ਫॉर ਜਨਰਲ ਕੈਟੇਗਰੀ, ਤੇ ਬਾਕੀ ਜਿਹੜੀਆਂ ਰਿਜ਼ਰਵ ਕੈਟੇਗਰੀਜ਼ ਆ ਉਹਨਾਂ ਵਾਸਤੇ ਏਜ ਰਿਲੈਕਸੇਸ਼ਨ ਜ਼ਿਆਦਾ ਵਾ। ਸੋ ਇਹਦੇ ਵਾਸਤੇ ਤੁਹਾਡਾ ਇੱਕ ਟੈਸਟ ਹੋਏਗਾ। ਕਲਰਕ ਦੇ ਵਾਸਤੇ ਇੰਗਲਿਸ਼ ਕੰਪੋਜੀਸ਼ਨ ਤੇ ਜਨਰਲ ਨੌਲੇਜ 2 ਸਬਜੈਕਟ ਤੇ ਜਿਹੜੇ ਨੇ ਉਹ ਟੈਸਟ ਹੋਣਗੇ। ਉਹਨਾਂ ਦਾ ਸਟੱਡੀ ਮਟੀਰੀਅਲ ਤੇ ਜਿਹੜੇ ਪਿਛਲੇ ਸਾਲਾਂ ਦੇ ਕੁਐਸਚਨ ਪੇਪਰ ਨੇ ਕਲਰਕ ਵਾਲੇ, ਉਹਨਾਂ ਦੇ ਵਿਦ ਆਨਸਰ ਕੀ ਉਹ ਤੁਹਾਨੂੰ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਮਿਲਣਗੇ। ਨਾਲ ਦੇ ਨਾਲ ਹੀ ਜਿਹੜੇ ਫਰੈਸ਼ ਨੋਟਸ ਨੇ ਉਹਨਾਂ ਦੇ ਰਿਲੇਟਡ ਹੀ ਦੈਟ ਆਰ ਸਪੈਸ਼ਲੀ ਡਿਜ਼ਾਈਨ ਟੂ ਕਰੈਕ ਦਿਸ ਐਗਜ਼ਾਮ ਫॉर ਗਵਰਨਮੈਂਟ ਜੌਬਸ, ਉਹ ਤੁਹਾਨੂੰ ਮਿਲ ਜਾਣਗੇ ਬਾਈ ਪੇਇੰਗ ਅ ਵੈਰੀ ਸਮਾਲ ਅਮਾਊਂਟ। ਯੂ ਕੈਨ ਡਾਊਨਲੋਡ ਦੋਜ਼ ਨੋਟਸ। ਕੁਇਜ਼ ਵੀ ਤੁਹਾਨੂੰ ਇਸੇ ਚੈਨਲ ਦੇ ਉੱਪਰ ਮਿਲਦੇ ਨੇ, ਉਹ ਕੁਇਜ਼ ਵੀ ਤੁਸੀਂ ਸੋਲਵ ਕਰ ਸਕਦੇ ਹੋ। ਉਹਨਾਂ ਦੇ ਕੋਈ ਚਾਰਜਿਸ ਵੀ ਨਹੀਂ ਹੈਗੇ ਕਈਆਂ ਦੇ। ਸੋ ਕਰਕੇ ਤੁਹਾਨੂੰ ਪਤਾ ਲੱਗ ਸਕਦਾ ਹੈ ਕਿ ਕਿਵੇਂ ਦਾ ਐਗਜ਼ਾਮ ਹੋਣਾ ਤੇ ਤੁਹਾਡੀ ਪ੍ਰੈਪਰੇਸ਼ਨ ਕਿੰਨੀ ਹੋ ਗਈ ਹੈ। ਸੋ ਜੇਕਰ ਤੁਸੀਂ ਇਹ ਵਾਲੇ ਐਗਜ਼ਾਮ 33% ਦੇ ਨਾਲ ਤੁਸੀਂ ਕੁਆਲੀਫਾਈ ਕਰ ਜਾਂਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਹੋਏਗਾ। ਉਹ ਕਲੀਅਰ ਕਰ ਦੇ ਤਾਂ ਉਸ ਤੋਂ ਬਾਅਦ 'ਚ ਹੀ ਤੁਹਾਡੇ ਫਰਦਰ ਜਿਹੜੇ ਅਪਾਇੰਟਮੈਂਟ ਹੁੰਦੇ ਆ। ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਦੀ ਪ੍ਰੈਕਟਿਸ ਕਰਨ ਲਈ ਤੁਹਾਨੂੰ ਆਲਰੇਡੀ ਸਾਈਟ ਡਿਸਕ੍ਰਿਪਸ਼ਨ ਬਾਕਸ 'ਚ ਦਿੱਤੀ ਹੈ। ਸਪੈਸ਼ਲੀ ਉਸੇ ਤਰੀਕੇ ਦੇ ਨਾਲ ਹੀ ਤੁਹਾਡੀ ਪ੍ਰੈਕਟਿਸ ਹੋਏਗੀ ਜਿਵੇਂ ਫਾਈਨਲ 'ਚ ਐਗਜ਼ਾਮ ਆਉਣਾ। ਐਂਡ ਫॉर द पोस्ट ऑफ ਸਟੀਨੋਗ੍ਰਾਫਰ ਗ੍ਰੇਡ 3 ਐਂਡ ਸਟੀਨੋਟਾਈਪਿਸਟ, ਉਹਦੇ ਵਾਸਤੇ ਤੁਹਾਡਾ ਟਾਈਪਿੰਗ ਦਾ ਹੀ ਟੈਸਟ ਹੋਏਗਾ। 80 ਵਰਡਸ ਪਰ ਮਿੰਟ ਇੰਗਲਿਸ਼ 'ਚ ਹੋਣੇ ਚਾਹੀਦੇ ਆ ਸ਼ਾਰਟ ਹੈਂਡਡ, ਐਂਡ 20 ਵਰਡਸ ਪਰ ਮਿੰਟ ਟਰਾਂਸਕ੍ਰਿਪਸ਼ਨ ਦੇ ਵਿੱਚ ਹੋਣੇ ਚਾਹੀਦੇ ਤਾਂ ਸੇਮ। ਤੇ ਪ੍ਰੋਫੀਸ਼ੀਐਂਸੀ ਤੁਹਾਨੂੰ ਹੋਣੀ ਚਾਹੀਦੀ ਹੈ ਕੰਪਿਊਟਰਸ ਦੇ ਵਿੱਚ, ਵਰਡ ਪ੍ਰੋਸੈਸਿੰਗ ਤੇ ਸਪਰੈਡਸ਼ੀਟਸ ਦੇ ਵਿੱਚ। ਉਹ ਵਾਲੇ ਕੈਂਡੀਡੇਟਸ ਜਿਹੜੇ ਨੇ ਇਸ ਨੂੰ ਕੁਆਲੀਫਾਈ ਕਰਨਗੇ। ਇਹਦਾ ਬਾਕੀ ਦਾ ਫਰਦਰ ਜਿਹੜਾ ਹੈਗਾ ਵਾ ਕਦੋਂ ਟੈਸਟ ਹੋਏਗਾ, ਕਿੱਥੇ ਟੈਸਟ ਹੋਗਾ, ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਤੁਹਾਨੂੰ ਮਿਲ ਜਾਏਗਾ। ਅਦਰਵਾਈਜ਼ ਇਸੇ ਵੀਡੀਓ ਦੇ ਨੀਚੇ ਵੀ ਇੱਕ ਸਾਈਟ ਹੈ www.earnmoneyjob.com, ਉੱਥੋਂ ਵੀ ਤੁਹਾਨੂੰ ਹਰ ਇੱਕ ਇਨਫੋਰਮੇਸ਼ਨ ਮਿਲ ਜਾਏਗੀ। ਅਦਰਵਾਈਜ਼ ਇਸੇ ਵਾਸਤੇ ਕਰਨੀ ਹੈ ਤੇ ਇਹ ਸਾਈਟ ਵੀ ਚੋਇਸ ਇਜ਼ ਯੋਰਸ ਕਿ ਤੁਸੀਂ ਕਿੱਥੋਂ ਦੇਖਣਾ ਚਾਹੁੰਦੇ ਹੋ। ਉਹਦੇ ਉੱਪਰ ਤੁਹਾਨੂੰ ਹਰ ਇੱਕ ਇਨਫੋਰਮੇਸ਼ਨ ਮਿਲ ਜੇਗੀ ਅਰਨ ਮਨੀ ਜੌਬ ਦੇ ਉੱਪਰ। ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਸਾਈਟ ਦਿੱਤੀ ਆ। ਸੋ ਇਸ ਤੋਂ ਬਿਨਾਂ ਫਰੈਂਡਸ ਮੈਂ ਤੁਹਾਨੂੰ ਦੱਸ ਦਿੰਦੀ ਕਿ ਜਿਹੜਾ ਪਰਫਾਰਮਾ ਜਿਹੜਾ ਵਾ ਉਹ ਤੁਸੀਂ ਕਿਸ ਤਰੀਕੇ ਦੇ ਨਾਲ ਫਿਲ ਕਰਨਾ ਵਾ। ਮੈਂ ਤੁਹਾਨੂੰ ਪਰਫਾਰਮਾ ਤੁਹਾਡੇ ਨਾਲ ਸ਼ੇਅਰ ਕਰ ਰਹੀ। ਇਹ ਹੈ ਪਰਫਾਰਮਾ, ਤੁਸੀਂ ਕਿਹੜੀ ਪੋਸਟ ਵਾਸਤੇ ਅਪਲਾਈ ਕਰ ਰਹੇ ਹੋ, ਕਲਰਕ ਲਈ, ਸਟੀਨੋਗ੍ਰਾਫਰ ਲਈ। ਸੋ ਉਹ ਇਸੇ ਤਰੀਕੇ ਦਾ ਸੇਮ ਹੀ ਹੋਏਗਾ। ਸੋ ਤੁਸੀਂ ਇਹਦੇ ਵਿੱਚ ਫਿਲ ਕਰਨਾ ਵਾ ਨੇਮ, ਫਾਦਰਸ ਨੇਮ, ਡੇਟ ਆਫ ਬਰਥ, ਕੈਟੇਗਰੀ, ਜੇਕਰ ਕੋਈ ਕੈਟੇਗਰੀ ਹੈ ਦੇ ਨਾਲ ਉਹਦਾ ਪ੍ਰੂਫ ਵੀ ਤੁਸੀਂ ਨਾਲ ਅਟੈਸਟ ਕਰਕੇ ਨਾਲ ਸਬਮਿਟ ਕਰੋਗੇ। ਨੈਸ਼ਨੈਲਿਟੀ, ਕਮਿਊਨੀਕੇਸ਼ਨ ਐਡਰੈਸ, ਕੰਟੈਕਟ ਨੰਬਰ, ਈਮੇਲ ਹੋਣਾ ਚਾਹੀਦਾ ਹੈ। ਅਤੇ ਬਾਕੀ ਤੁਸੀਂ 10th ਵਿੱਚ ਪੰਜਾਬੀ ਪਾਸ ਕੀਤੀ ਹੈ ਕਿ ਨਹੀਂ, ਤਾਂ ਉਸ ਤੋਂ ਬਾਅਦ ਤੁਹਾਡੀ ਜਿਹੜੀ ਵੀ ਕੁਆਲੀਫਿਕੇਸ਼ਨ ਉਹ ਭਰ ਸਕਦੇ। ਜੇ ਕੋਈ ਐਕਸਪੀਰੀਅੰਸ ਹੈਗਾ ਤਾਂ ਉਹ ਭਰ ਸਕਦੇ, ਪ੍ਰਿੰਟ ਆਊਟ ਕੱਢ ਸਕਦੇ। ਕੁਛ ਨਹੀਂ ਪਤਾ ਲੱਗ ਰਿਹਾ ਤਾਂ ਯੂ ਕੈਨ ਆਸਕ ਅਸ ਇਨ ਦ ਕਮੈਂਟ ਬਾਕਸ। ਆਵਰ ਹੋਲ ਟੀਮ ਇਜ਼ ਵਿਦ ਯੂ so that you can easily crack this exam। so ਤੁਸੀਂ ਆਪਣੀ ਪ੍ਰੈਪਰੇਸ਼ਨ ਕਰ ਸਕਦੇ ਹੋ। ਕੁਝ ਨਹੀਂ ਪਤਾ ਲੱਗ ਰਿਹਾ ਤਾਂ ਕਮੈਂਟ ਬਾਕਸ 'ਚ ਪੁੱਛ ਸਕਦੇ ਹੋ। so this was all about today's video, hope you have liked this video। ਤੇ ਇਸੇ ਤਰੀਕੇ ਦੀ ਬਾਕੀ ਵੈਕੈਂਸੀਜ਼ ਨਾਲ ਜਿਹੜੇ ਹੈ ਵੀ ਗਵਰਨਮੈਂਟ ਜੌਬਸ ਇਨ ਪੰਜਾਬ ਦੇ ਰਿਲੇਟਡ ਆਉਂਦੀਆਂ, ਉਹਦੇ ਲਈ ਟਿਊਨ ਰਹਿਣ ਲਈ ਯੂ ਕੈਨ ਸਬਸਕ੍ਰਾਈਬ ਆਵਰ YouTube channel Earn Money Job and press the bell icon। so thank you friends and start preparing for the exam। good luck।